ओम शांति, ओम शांति। मेरे शरीर का नाम गुरचरण सिंह, सरपंच पिंड आलोवाल, तहसील ते जिला लुधियाना। असी फलौर तो 3-4 किलोमीटर ते बैठे हैं जी। मेरा ट्रेडिंग का काम है जी। ट्रेडिंग दे विच बहुत टेंशन रहिंदियां सी। कारोबार च पहला नोटबंदी लग गई, फिर GST लग गई, तकरीबन 90% काम बिल्कुल बंद हो चुका जी। तो हर वेले टेंशन ही टेंशन मन ते रहनी। मेरा एक दोस्त सी गुराया सेंटर तो, मेरा मुनीम सी, वो कारोबार च उन्हें जदों भी आना ब्रह्मा बाबा दियां गल्लां करनियां सेंटर बारे, मधुबन बारे, मेरे भी मन दे विच बड़ा बाबा जी दे दर ते जाण दा उत्साह होया भी मैं भी एक दिन जाके बाबा जी दे नाल जुड़ा। उन्हां दे कहे अनुसार जिस तरह वो दसदा सी, मैं योग च बहिना सवेरे उठ के 4 बजे जाग खुल जांदी आ। सवेरे असी 6 बजे मुरली सुनते हाँ, मुरली सुन तो बाद कारोबार चालू करते हैं। मेरे भी मन दे विच बड़ी रहनी भी मैं भी एक दिन जाके सुन के भी आवां ते इन्हां नाल जुड़ा भी। अज 5-7 दिन ही होए सी सानूं ये गल्लां करदे आ, तां सीमा दीदी आ सेंटर गुराया तो, वो भाई जी ने फोन करवाया भी असीं फलानी तरीक नूं मैं मधुबन जाना। दसंबर, शायद दसंबर दा सीगा महीना जी, 22 दसंबर नूं। तो मैं एकदम हाँ करती बगैर सोचे, जिदा एक दिल दे विच तांग सीगी भी बाबा जी नूं मिलना। कारोबार वाल नहीं देखिया, बेटे नूं कहा, मैं कहा मैं जा रहा। खैर 22 तरीक आई जलंधर स्टेशन तो, असी होर भी नाल 50-60 भाई सी, भैन भाई। मेरे मन दे विच कोई वार वार गल आवे, मुरली की हुंदी आ, बाबा जी कित्थों आए, यानी वो दोस्त कह रहा सी भी शिव बाबा जी आप आए हुए आ धरती ते। कई सवाल लैके मैं स्टेशन तो मधुबन लई रवाना हो गया सी। मधुबन स्टेशन तो उतरदे ही जिद्दा ने एक खिच जी पवे मेरे शरीर नूं, बई आपां किहड़ी घड़ी उड के चल जावां उत्थे। मधुबन गए, कमरा लिया, कमरा लैण तो बाद सीधा बाबा जी दे कमरे च लै गए भी इत्थे बैठ के योग करो। चलो खैर कई गल्लां दा नहीं पता सी, बैठे जिद्दा वो बैठ गए, देख के मैं भी बैठ गया। अंदरों अंदरूनी खिच जिहनूं आपां कह सकदे हां भी जिद्दां कोई विछड़िया बंदा दुबारा मिलदा तां तड़फ रूह दी अंदरूनी खिच ने मैनूं बड़ा मन खुश होया भी मैं सही टिकाने आ गया। पहले दिन ही गुलजार दादी जी का मुरली कह लो जां उन्हां दे विचार सुने तां होर भी मेरे मन नूं शांति, मन नूं खिच भी मैं जिद्दां ना इत्थों कितें विछड़ के गया हुन्ना भी मैं अपने घर आ गया। सारा दिन दूजे रोटी पानी खाने वाले पासे लगे रहे, मैं वार वार बाबा जी दे कमरे च, उत्थों उठ के फिर दोबारा जाके संगत नाल गल्लां कीतियां। मैं कहा यार मैनूं ये दसो भी मुरली कित्थों आउंदी आ, जदी जानी मन दे विचार। वह कहिंदे भी भाई अहीं तैनूं इत्थे कुछ नहीं सकदे, उत्थे सेंटर 7 दिन का कोर्स करेंगा, तैनूं अपने आप पता कर लैना। मेरे मन च भी खनी जान के नहीं दसदे मैनूं भी, मैं वार वार पुछदा तां करके मैं फिर होरां कोलों भैणां कोल पुछण लग पिया। मैं कहा भैण मुरली कौन लिखदा कौन करदा, उन्होंने फिर मैनूं विस्तार नाल सारा दस्सिया भी इह बाबा जी धरती ते आए सी ब्रह्मा बाबा जी दे तन दे विच, शिव बाबा जी आ के स्वर्ग दी स्थापना करदे आ, आपां नूं नरक चों हौली हौली कढ के स्वर्ग वाले पासे लै के जाण लई। मैं पिछले 22-23 साल तो लगातार राधा स्वामी सत्संग ब्यास नाल जुड़िया होया सी।
ਉੱਥੇ ਵੀ ਨਾਮਦਾਨ ਜਿੱਦਾਂ ਦਿੰਦੇ ਆ, ਪੰਜ ਸ਼ਬਦ ਦਾ ਅੱਖਰ ਦਿੰਦੇ ਆ, ਪਰ ਉਹ ਗੱਲ ਤਾਂ ਉਹੀ ਕਰਦੇ ਵੀ ਧਿਆਨ ਲਾਓ, ਧਿਆਨ ਲਾ ਕੇ ਇੱਕ ਨੂੰ ਲੱਭੋ। ਇੱਥੇ ਇੱਕ ਆਪ ਆਇਆ ਹੋਇਆ ਸੀ, ਬੜੀ ਮਨ ਨੂੰ ਖੁਸ਼ੀ ਹੋਈ, ਬੜਾ ਮਨ ਦੇ ਵਿੱਚ ਉਤਸ਼ਾਹ ਹੋਰ ਵਧਣ ਲੱਗ ਪਿਆ ਵੀ ਮੈਂ ਸਿੱਧਾ ਜਾ ਕੇ ਸੈਂਟਰ 7 ਦਿਨ ਦਾ ਕੋਰਸ ਕਰਕੇ ਵਿੱਚ ਲੱਭਣਾ ਵੀ ਕੀ ਚੀਜ਼ ਹੈ, ਵੀ ਜਿਹੜੀ ਮੈਨੂੰ ਇੱਥੇ ਆਣ ਕੇ ਇੰਨੇ ਮਨ ਨੂੰ ਸ਼ਾਂਤੀ ਆ ਗਈ, ਵੀ ਕੀ ਚੀਜ਼ ਹੈ। ਖੈਰ 3-4 ਦਿਨ ਅਸੀਂ ਉੱਥੇ ਰਹੇ, ਸਾਰਾ ਵਾਤਾਵਰਨ ਬਹੁਤ ਵਧੀਆ ਲੱਗਾ, ਬਹੁਤ ਮਨ ਨੂੰ ਸ਼ਾਂਤੀ ਆਈ, ਬਹੁਤ ਮੈਂ ਬਿਆਨ ਨਹੀਂ ਕਰ ਸਕਦਾ ਵੀ ਜਿੰਨਾ ਮੇਰਾ ਮਨ ਖੁਸ਼ ਹੋਇਆ। ਉੱਥੋਂ ਆਉਂਦਿਆਂ ਮੈਂ ਲਗਾਤਾਰ ਸਿੱਧਾ ਫਿਲੌਰ ਸੈਂਟਰ ਬਾਰੇ ਮੈਨੂੰ ਨਹੀਂ ਪਤਾ ਸੀ, ਪਰ ਗੁਰਾਇਆ ਸੈਂਟਰ ਬਾਰੇ ਪਤਾ ਸੀ। ਮੈਂ ਸਿੱਧਾ 7 ਦਿਨ ਉੱਥੇ ਕੋਰਸ ਕੀਤਾ ਸੀਮਾ ਦੀਦੀ ਕੋਲੋਂ। 7 ਦਿਨਾਂ 'ਚ ਜਿਹੜੇ ਮੇਰੇ ਮਨਾਂ ਦੇ ਭੁਲੇਖੇ ਸੀ, ਜਿਹੜੇ ਮੇਰੇ ਮਨਾਂ ਦੇ ਵਿਚਾਰ ਸੀ ਜਾਂ ਮਨਾਂ ਦੇ ਵਿੱਚ ਗੱਲਾਂ ਸੀ, ਉਹ ਸਭ ਦੂਰ ਹੋ ਗਈਆਂ। ਵੀ ਆਪਾਂ ਕੀ ਕਰਨ ਆਏ ਹਾਂ ਅਤੇ ਕੀ ਕਰ ਰਹੇ ਹਾਂ, ਜਿਸ ਮਾਇਆ ਦੇ ਪਿੱਛੇ ਆਪਾਂ ਭੱਜ ਰਹੇ ਹਾਂ ਉਹ ਤਾਂ ਆਪਣੀ ਹੈ ਨਹੀਂ। ਖਾਲੀ ਹੱਥ ਆਏ ਜੀ ਤਾਂ ਖਾਲੀ ਜਾਣਾ, ਮਹਿਲ ਮਾੜੀਆਂ ਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਬੰਦੇ ਦੇ ਮਨ 'ਚ ਸ਼ਾਂਤੀ ਨਹੀਂ ਹੈ। ਉੱਥੋਂ ਇੱਕ ਸਿਕਸ਼ਾ ਮਿਲੀ ਵੀ ਚੰਗੇ ਸੰਕਲਪ ਕਰੋ, ਚੰਗੇ ਸੰਕਲਪਾਂ ਨਾਲ ਹੀ ਵਾਤਾਵਰਨ ਸਾਫ਼ ਹੁੰਦਾ। ਸੰਕਲਪ ਚੰਗੇ ਪੰਚਾਇਤਾਂ ਨਾਲ ਜੁੜ ਕੇ ਨਹੀਂ ਆ ਸਕਦੇ, ਕਿਉਂਕਿ 2 ਧਿਰਾਂ ਲੜਦੀਆਂ। ਮੈਂ 26 ਸਾਲ ਦੀ ਪਹਿਲੀ ਵਾਰੀ ਮੈਂ 26 ਸਾਲ ਦਾ ਸੀ ਜਦੋਂ ਸਰਪੰਚ ਬਣਿਆ। 2 ਧਿਰਾਂ ਲੜਦੀਆਂ, ਇੱਕ ਦੀ ਤਾਂ ਗਲਤੀ ਹੁੰਦੀ ਹੈ ਜੀ, ਉਹ ਗਲਤੀ ਵਾਲੇ ਨੂੰ ਗਲਤੀ ਕੱਢ ਕੇ ਅਗਲਿਆਂ ਤਾਂ ਫੈਸਲਾ ਕਰਕੇ ਘਰ ਚੱਲ ਜਾਣਾ। ਅਸੀਂ ਮਨ ਦੇ ਵਿੱਚ ਕਹਾਣੀਆਂ ਬਣਾਈ ਜਾਣੀਆਂ, ਯਾਰ ਐਂ ਕਰ ਦਾਂਗੇ, ਉਂ ਕਰਦਾ, ਜਿੱਦਾਂ ਆਮ ਹਰ ਬੰਦੇ ਦੇ ਆਪਣੇ ਗੱਲ 'ਚ ਹੁੰਦੀ ਆ। ਉਹ ਮਨ 'ਤੇ ਨੈਗੇਟਿਵ ਸੋਚ ਸੋਚ ਕੇ ਉਸ ਬੰਦਿਆਂ ਬਾਰੇ ਬੁੱਧੀ ਭ੍ਰਸ਼ਟ ਕਰੀ ਰੱਖਣੀ, ਉਹਨਾਂ ਚੀਜ਼ਾਂ ਨੂੰ ਜਿਹੜੀਆਂ ਮਨ ਨੂੰ ਡਿਸਟਰਬ ਕਰਦੀਆਂ ਸੀ, ਸ਼ਾਂਤੀ ਨਹੀਂ ਆਉਣ ਦਿੰਦੀਆਂ ਸੀ, ਉਹ 7 ਦਿਨ ਦੇ ਕੋਰਸ ਦੇ ਵਿੱਚ ਸਾਰੀਆਂ ਗਲਤ ਫਹਿਮੀਆਂ ਜਿਹੜੇ ਦਿਮਾਗ 'ਚ ਸੀ ਉਹ ਦੂਰ ਹੋਈਆਂ। ਵੀ ਆਪਾਂ ਕੋਈ ਵੀ ਸੋਚ ਆ ਉਹਨੂੰ ਚੰਗੀ ਰੱਖਣਾ, ਚੰਗੇ ਸੰਕਲਪ ਕਰਨੇ ਆ, ਇੱਕ ਤਾਂ ਵਾਤਾਵਰਨ ਸਾਫ਼ ਹੋਊਗਾ ਤਾਂ ਇੱਕ ਆਪਣੇ ਵੀ ਮਨ ਨੂੰ ਸ਼ਾਂਤੀ ਆਊਗੀ। ਲਗਾਤਾਰ ਫਿਰ ਮੈਂ ਰੋਜ਼ ਮੁਰਲੀ ਸੁਣਨ ਜਾਂਦਾ ਰਿਹਾ ਜੀ। ਫਿਰ ਉਹ 10-12 ਕਿਲੋਮੀਟਰ ਪੈ ਜਾਂਦਾ ਸੀ, ਰੋਜ਼ ਜਾਣਾ ਬੜਾ ਔਖਾ ਲੱਗਦਾ ਜੀ। ਫਿਰ ਉੱਥੋਂ ਪਤਾ ਕੀਤਾ ਤਾਂ ਰਾਜ ਭੈਣ ਜੀ ਦਾ ਸੈਂਟਰ ਆ ਫਿਲੌਰ ਦੇ ਹੈੱਡ ਜੀ, ਫਿਰ ਉਹਨਾਂ ਦੇ ਸੰਪਰਕ 'ਚ ਆਏ। ਕਈ ਚੀਜ਼ਾਂ ਦਾ ਨਹੀਂ ਜਿਹੜਾ ਸਮਝ ਲੱਗਦੀ ਸੀ, ਕਿਉਂਕਿ ਨਵੇਂ ਬੰਦੇ ਨੂੰ ਪੂਰੀ ਨਹੀਂ, 2 ਸਾਲ ਹੋ ਗਏ ਹੁਣ, ਜਿਹੜੀ ਚੀਜ਼ਾਂ ਨਹੀਂ ਪਤਾ ਲੱਗਦੀ ਘਰ ਆਣ ਕੇ ਪੁੱਛੀ ਦਾ। ਦੀਦੀ ਨੇ ਬਹੁਤ ਚੰਗੀ ਤਰ੍ਹਾਂ ਵਿਸਥਾਰ ਨਾਲ ਦੱਸ ਕੇ ਵੀ ਯੋਗ ਕੀ ਆ, ਯੋਗ ਨੂੰ ਕਿੱਦਾਂ ਲਾਉਣਾ, ਧਿਆਨ ਨੂੰ ਕਿੱਦਾਂ ਟਿਕਾਉਣਾ, ਉਹਨਾਂ ਚੀਜ਼ਾਂ ਨੂੰ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਉਤਾਰਿਆ। ਚੰਗੇ ਕਰਮ, ਚੰਗੇ ਸੰਕਲਪ ਕਰਕੇ ਮੈਂ ਬਹੁਤ ਖੁਸ਼ ਹਾਂ, ਮੈਂ ਬਿਆਨ ਨਹੀਂ ਕਰ ਸਕਦਾ। ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਬਦਲਾਅ ਆਏ ਜੀ ਬਾਬਾ ਜੀ ਨਾਲ ਜੁੜ ਕੇ। ਵਾਕਿਆ ਹੀ ਮੈਂ ਕਹਿ ਸਕਦਾ ਵੀ ਵਾਕਿਆ ਹੀ ਬਾਬਾ ਜੀ ਸਾਕਸ਼ਾਤ ਦਰਸ਼ਨ ਵੀ ਅਤੇ ਵਾਕਿਆ ਹੀ ਸਾਕਸ਼ਾਤ ਹਾਜ਼ਰੀ ਹਰ ਵੇਲੇ ਮੈਨੂੰ ਮਹਿਸੂਸ ਹੁੰਦੀ ਹੈ। ਮੈਂ ਕੋਈ ਵੀ ਕੰਮ ਕਰਦਾ ਨਾ ਬਾਬਾ ਜੀ ਨੂੰ ਧਿਆ ਕੇ, ਉਹ ਸਿਰੇ ਵੀ ਲੱਗਦਾ। ਚੰਗੇ ਅਨੁਭਵ ਆਉਣੇ ਚਾਲੂ ਹੋ ਗਏ, ਸੇਵਾਵਾਂ ਦੇ ਵਿੱਚ ਵੀ ਰਹੇ ਹਾਂ, ਰਾਜ ਭੈਣ ਦੇ ਕਈ ਸੇਵਾਵਾਂ ਨਾਲ ਚੱਲ ਕੇ ਕੀਤੀਆਂ, ਬਹੁਤ ਮਨ ਨੂੰ ਖੁਸ਼ੀ ਮਿਲਦੀ ਹੈ ਜੀ। ਯੋਗ ਲਾਉਣ ਨੂੰ ਸਵੇਰੇ 4 ਵਜੇ ਬਾਬਾ ਜੀ ਜਿੱਦਾਂ ਨਾ ਕੰਨੋਂ ਫੜ ਕੇ ਉਠਾ ਦਿੰਦੇ ਆ, ਮੈਨੂੰ ਅਨੁਭਵ ਹੋਇਆ ਵੀ ਜਿੱਦਾਂ ਬਾਬਾ ਜੀ ਮੈਨੂੰ ਆਪ ਉਠਾਉਂਦੇ, ਕਿਉਂ ਮੈਂ ਪਾਪੀ ਬੰਦਾ 7 ਵਜੇ ਤੋਂ ਪਹਿਲਾਂ ਉੱਠਦਾ ਨਹੀਂ ਸੀ, ਰਾਤ ਨੂੰ 10-11 ਵਜੇ ਤੋਂ ਪਹਿਲਾਂ ਸੌਣਾ ਨਹੀਂ। ਹੁਣ ਸਵੇਰੇ 4 ਵਜੇ ਬਾਬਾ ਜੀ ਆਪ ਹਲੂਣਾ ਦਿੰਦੇ ਆ ਵੀ ਉੱਠ ਵੀ ਭਗਤਾ ਬਹਿ, ਘੰਟਾ ਅੱਧਾ ਘੰਟਾ ਸੰਕਲਪ ਕਰਕੇ ਯੋਗ ਨੂੰ ਧਿਆਨ ਨੂੰ ਲਾ ਕੇ, ਉਸ ਤੋਂ ਬਾਅਦ ਦੂਰ ਬੈਠੇ ਹੋਣ ਕਰਕੇ ਪੀਸ ਆਫ ਮਾਇੰਡ 'ਤੇ ਸਵੇਰੇ 6 ਵਜੇ ਮੁਰਲੀ ਆ ਜਾਂਦੀ ਦਿੱਲੀ ਵਾਲੇ ਭੈਣ ਜੀ ਦੀ, ਯਾਨੀ 5:30 ਵਜੇ ਅਸੀਂ ਫਿਰ ਚਾਲੂ ਕਰ ਦਿੰਦੇ ਹਾਂ। ਘਰ ਦਾ ਵਾਤਾਵਰਨ ਵੀ ਉਹਦੇ ਨਾਲ ਸਾਫ਼ ਹੋਇਆ, 5:30 ਵਜੇ ਚੈਨਲ ਚੱਲ ਪੈਂਦਾ ਜੀ, ਮੁਰਲੀ ਸੁਣੀ ਦੀ ਆ, ਬਹੁਤ ਆਨੰਦ ਆਉਂਦਾ। ਜਿਹੜੇ ਮਨਾਂ ਦੇ ਵਿੱਚ ਕੋਈ ਗਲਤ ਖਿਆਲ ਆਉਂਦੇ ਆ ਉਹ ਮੁਰਲੀ ਵਿੱਚ ਸੁਣ ਕੇ ਉਹਦਾ ਹੱਲ ਉੱਥੇ ਹੀ ਨਿਕਲ ਜਾਂਦਾ ਜੀ। ਮੇਰੀ ਜ਼ਿੰਦਗੀ ਜਿਹੜੀ ਆ
ਬਾਬਾ ਜੀ ਨੇ ਬਦਲਤੀ ਪੱਕੇ ਹੀ, ਨਹੀਂ ਤਾਂ ਮੈਨੂੰ ਗੁੱਸਾ ਬਹੁਤ ਆਉਂਦਾ ਸੀ, ਗੱਲ ਗੱਲ 'ਤੇ ਮੈਂ ਲੜ ਪੈਣਾ ਲੋਕਾਂ ਨਾਲ। ਹੁਣ ਲੋਕ ਮੈਨੂੰ ਆਣ ਕੇ ਕਹਿੰਦੇ ਤੈਨੂੰ ਕੀ ਹੋ ਗਿਆ, ਪਹਿਲਾਂ ਮੈਨੂੰ ਦੁਨੀਆ ਡਰਾਇਆ ਜਿਹੜੇ ਪਹਿਲਾਂ ਚੱਲਦੇ ਲਿਆ ਵੀ ਹੁਣ ਤੈਨੂੰ ਤਾਂ ਇਹਨਾਂ ਨੇ ਭੈਣ ਭਰਾ ਬਣਾ ਦੇਣਾ, ਤੈਨੂੰ ਤਾਂ ਇਹਨਾਂ ਨੇ ਕਾਰੋਬਾਰ ਛੁਡਾ ਦੇਣਾ, ਤੈਨੂੰ ਕੁਛ ਨਹੀਂ ਛੱਡਿਆ, ਕੁਛ ਨਹੀਂ ਕੀਤਾ, ਸਭ ਕੁਛ ਚੱਲ ਰਿਹਾ ਬਾਬਾ ਜੀ ਕਿਰਪਾ ਨਾਲ, ਅੱਗੇ ਨੂੰ ਵੱਧ ਚੱਲ ਰਿਹਾ ਸਾਰਾ ਕੁਛ। ਮੈਂ ਤਾਂ ਇਹ ਕਹੂੰਗਾ ਵੀ ਅੱਗੇ ਨਾਲੋਂ ਵੀ ਤਰੱਕੀ ਵਾਲੇ ਪਾਸੇ ਹਾਂ, ਕਿਉਂਕਿ ਅੱਗੇ ਨੈਗੇਟਿਵ ਸੋਚ ਕੇ ਜਣੇ ਖਣੇ ਨਾਲ ਪੰਗਾ ਲੈ ਲੈਣਾ, ਹੁਣ ਉਹੀ ਚੀਜ਼ ਇੱਕ ਪੋਜ਼ਿਟਿਵ ਸੋਚਦੇ ਹਾਂ, ਮੋਰਲਾ ਵੀ ਸ਼ਾਂਤ ਅਤੇ ਅਸੀਂ ਵੀ ਸ਼ਾਂਤ, ਕਾਰੋਬਾਰ ਵੀ ਸਹੀ ਹੋ ਗਿਆ। ਮੈਂ ਤਾਂ ਹੁਣ ਇੱਕੋ ਹੀ ਆਪਣੇ ਵੱਲੋਂ ਲੋਕਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ, ਮੰਦਰਾਂ ਗੁਰਦੁਆਰਿਆਂ ਮਸੀਤਾਂ ਧਾਰਮਿਕ ਸਥਾਨਾਂ 'ਤੇ ਬੜੇ ਗੇੜੇ ਕੱਢੇ ਆ, ਪਰ ਸਿਵਾਏ ਪੱਥਰ ਪਾਣੀ ਅਤੇ ਕਿਤਾਬ ਕੁਛ ਨਹੀਂ ਮਿਲਦਾ। ਅਸੀਂ ਨਹੀਂ ਕਹਿੰਦੇ ਵੀ ਉੱਥੇ ਨਾ ਜਾਓ, ਜਾਓ, ਪਰ ਪਰਮਾਤਮਾ ਖੁਦ ਧਰਤੀ 'ਤੇ ਆ ਕੇ ਆਪਾਂ ਨੂੰ ਪੁਕਾਰ ਰਿਹਾ, ਆਪਾਂ ਨੂੰ ਵੀ ਸਾਰਿਆਂ ਨੂੰ ਕੋਸ਼ਿਸ਼ ਕਰਕੇ ਬ੍ਰਹਮਾ ਕੁਮਾਰੀ ਆਸ਼ਰਮ ਨਾਲ ਜੁੜਨਾ ਚਾਹੀਦਾ। ਬਾਬਾ ਜੀ ਨੇ ਹਰ ਸ਼ਹਿਰ 'ਚ ਹਰ ਕਸਬੇ 'ਚ ਸੈਂਟਰ ਖੋਲ੍ਹੇ ਹੋਏ ਆ, ਹਰ ਮੁਹੱਲੇ ਦੇ ਵਿੱਚ ਗੀਤਾ ਪਾਠਸ਼ਾਲਾ ਖੋਲ੍ਹੀਆਂ ਹੋਈਆਂ, ਉਹਦਾ ਫਾਇਦਾ ਲੈਣਾ ਚਾਹੀਦਾ। ਜ਼ਿੰਦਗੀ ਨੂੰ ਨੇੜਿਓਂ ਹੋ ਕੇ ਜਿਉ, ਖੁਸ਼ੀ ਖੁਸ਼ੀ ਜਿਉ, ਜਿਹੜੇ ਚਾਰ ਦਿਨ ਮਿਲੇ ਆ ਚੰਗੇ ਪਾਸੇ ਲੱਗੋਗੇ ਤਾਂ ਸਵਰਗ ਵਾਲੇ ਪਾਸੇ ਜਾਵਾਂਗੇ, ਮਾੜੇ ਕੰਮ ਕਰੋਗੇ ਤਾਂ ਨਰਕ ਵਾਲੇ ਪਾਸੇ ਜਾਵਾਂਗੇ। ਮੈਂ ਤਾਂ ਇਹੀ ਲੋਕਾਂ ਨੂੰ ਕਹਿਣਾ ਚਾਹੁੰਦਾ, ਮੇਰਾ ਸੰਦੇਸ਼ ਇਹੀ ਆ ਵੀ ਬਾਬਾ ਸ਼ਿਵ ਬਾਬਾ ਜੀ ਧਰਤੀ 'ਤੇ ਆਏ ਹੋਏ ਆ, ਆਪਾਂ ਨੂੰ ਉਹਦਾ ਫਾਇਦਾ ਲੈਣਾ ਚਾਹੀਦਾ। ਰੋਜ਼ ਮੁਰਲੀ ਸੁਣੋ, ਮੁਰਲੀ 'ਚ ਬਹੁਤ ਕੁਛ ਆ, ਮੁਰਲੀ ਨੂੰ ਧਾਰਨ ਕਰੋ ਤਾਂ ਜ਼ਿੰਦਗੀ ਬਹੁਤ ਸੁਖੀ ਹੋ ਜੂਗੀ, ਬਹੁਤ ਖੁਸ਼ੀਆਂ ਤੁਹਾਡੇ, ਤੁਸੀਂ ਖੁਸ਼ੀਆਂ ਲੱਭਦੇ ਫਿਰਦੇ ਆ ਨਾ, ਖੁਸ਼ੀਆਂ ਤੁਹਾਡੇ ਘਰ 'ਚ ਆ, ਬਹੁਤ ਤੁਹਾਨੂੰ ਖੁਸ਼ੀ ਮਿਲੂਗੀ। ਇੰਨੀ ਗੱਲ ਕਹਿੰਦਾ ਆ ਰਾਜ ਭੈਣ ਜੀ ਦਾ, ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਜ਼ਿੰਦਗੀ 'ਚ ਬੜਾ ਸਾਥ ਦਿੱਤਾ, ਤਾਂ ਅੱਗੇ ਵੀ ਰਲ ਮਿਲ ਕੇ ਚੱਲਣ ਦਾ ਪ੍ਰਣ ਕਰਾਂਗੇ। ਤਾਂ ਸੰਦੇਸ਼ ਇਹੀ ਆ ਵੀ ਭਾਈ ਤੁਸੀਂ ਵੀ ਜੁੜੋ, ਵੱਧ ਤੋਂ ਵੱਧ ਮੁਰਲੀ ਸੁਣੋ, ਮੁਰਲੀ 'ਚ ਤੁਹਾਨੂੰ ਅਨੁਭਵ ਆਉਣਗੇ, ਖੁਸ਼ੀਆਂ ਲਵੋ ਅਤੇ ਖੁਸ਼ੀਆਂ ਵੰਡੋ, ਚੰਗੇ ਸੰਕਲਪ ਕਰੋ, ਵਾਤਾਵਰਨ ਵੀ ਸਾਫ਼ ਹੋਊਗਾ ਤਾਂ ਆਪਾਂ ਵੀ ਖੁਸ਼ ਰਹਾਂਗੇ। ਓਮ ਸ਼ਾਂਤੀ।